बिल्कुल देखना चाहता सीगा भी बाज़ारां दे विच भी यार जिहड़े है दुकानदार जिथे असीं ईजीली नहीं पहुँच सकते उस करके छोटे ट्रैक्टर की वरतों की गई है। लोग ये ना समझण ਜਿਹੜੇ ਬਾਜ਼ਾਰਾਂ ਮਹੱਲਿਆਂ 'ਚ ਰਹਿੰਦੇ ਵੀ ਪੁਲਿਸ ਉੱਥੇ ਤੱਕ ਨਹੀਂ ਆ ਸਕਦੀ, ਇਸ ਕਰਕੇ ਇਸ ਦਾ ਉਪਯੋਗ ਕੀਤਾ ਗਿਆ ਵੀ ਉਹਨਾਂ ਨੂੰ ਫਿਰ ਵੀ ਜਿਹੜੇ ਖੁੱਲ੍ਹੇ ਸੀ ਉਹਨਾਂ ਨੂੰ ਫਿਰ ਵਾਰਨਿੰਗ ਦਿੱਤੀ ਗਈ ਹੈ ਕਿ ਬੰਦ ਕਰ। ਹੁਸ਼ਿਆਰਪੁਰ ਪੁਲਿਸ ਵੱਲੋਂ ਵਧੀਆ ਕਦਮ ਚੁੱਕਦੇ ਹੋਏ ਆਪਣੇ ਸਾਥੀ ਮੁਲਾਜ਼ਮਾਂ ਨਾਲ ਇੱਕ ਛੋਟੇ ਟਰੈਕਟਰ ਤੇ ਸਵਾਰ ਹੋ ਕੇ ਬਾਜ਼ਾਰਾਂ ਦੀਆਂ ਛੋਟੀਆਂ ਗਲੀਆਂ ਵਿੱਚ ਘੁੰਮ ਕੇ ਲੋਕਾਂ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਥਾਣਾ ਸਿੱਕੀ ਦੇ ਇੰਚਾਰਜ ਨੇ ਦੱਸਿਆ ਕਿ ਪੁਲਿਸ ਦੀਆਂ ਵੱਡੀਆਂ ਗੱਡੀਆਂ ਸ਼ਹਿਰ ਦੀਆਂ ਤੰਗ ਗਲੀਆਂ ਵਾਲੇ ਬਾਜ਼ਾਰਾਂ ਵਿੱਚ ਨਹੀਂ ਜਾ ਸਕਦੀਆਂ, ਇਸ ਲਈ ਉਹਨਾਂ ਨੇ ਇੱਕ ਛੋਟੇ ਟਰੈਕਟਰ ਦੀ ਮਦਦ ਲਈ ਹੈ ਅਤੇ ਇਸ ਤਰ੍ਹਾਂ ਉਹ ਦੁਕਾਨਦਾਰਾਂ ਅਤੇ ਗਲੀਆਂ ਮੁਹੱਲਿਆਂ ਵਿੱਚ ਘੁੰਮਣ ਵਾਲਿਆਂ ਤੇ ਸ਼ਿਕੰਜਾ ਕੱਸ ਰਹੇ ਹਨ ਤਾਂ ਜੋ ਕਰਫਿਊ 'ਚ ਕੋਈ ਵੀ ਬਿਨਾਂ ਕਿਸੇ ਜ਼ਰੂਰੀ ਕੰਮ ਤੋਂ ਬਾਹਰ ਨਾ ਆਉਣ ਤੇ ਨਾ ਹੀ ਬਿਨਾਂ ਪਰਮਿਸ਼ਨ ਤੋਂ ਦੁਕਾਨਾਂ ਖੋਲ ਸਕਣ। जी मैं बिल्कुल देखना चाहता सीगा भी बाज़ारां दे विच भी यार जिहड़े है दुकानदार जिथे असीं ईजीली नहीं पहुँच सकते उस करके छोटे ट्रैक्टर की वरतों की गई है भी लोग ये ना समझण जिहड़े बाज़ारां महल्लिਆਂ 'ਚ रहंदे भी पुलिस उत्थे तक नहीं आ सकती, इस करके इसका उपयोग किया गया भी उन्होंने फिर भी जिहड़े खुले सी उन्होंने फिर वार्निंग दी गई है कि बंद कर दो, जिन्होंने भरोसा दवाया अगे तो असीं दुकानां नहीं खुल्लांगे। साडे मानयोग DGP साहब पंजाब जिन्हों ने आदेश मुताबक अज साडे वीर नौजवान हरजीत सिंह जिन्हों ने बड़ी एक बहादरी की मिसाल पटियाला विखे कायम की सी, उन्होंने बहादरी के संबंध में असी अज सारे ही हरजीत सिंह बने हुए हैं। सानू फकर है भी साडे कोल इदां दे नौजवान भी बहादुर नौजवान है जिहड़े देश के कुर्बान होने की अपनी जानकारी से राज्यवर्ती कर रहे हैं। सानू ये फीलिंग असी अपने आप को ये फीलिंग दे रहे हैं भी असी भी हरजीत सिंह वर्गे हाँ। मैं आम लोगों को फिर मैं गुजारिश करदा कि स्टे होम सेफ हो। फैसला लिता है छोटे ट्रैक्टर तो खुद घूम के निक्के निक्के जिहड़ी हैगी संकरी गली दे बाज़ारां 'च गए हैं सर। ਹੁਸ਼ਿਆਰਪੁਰ ਤੋਂ ਗੁਰਦੀਪ ਸਿੰਘ ਦੀ ਰਿਪੋर्ट। बिल्कुल सच। ज्योतिष एक विद्या एक साइंस। एस्ट्रोलॉजर बाबा धर्मिंदर जी दा सारी दुनिया नू खुला चैलेंज। ਕੀ ਤੁਸੀਂ ਜ਼ਿੰਦਗੀ ਦੀ ਕਿਸੇ ਵੀ ਸਮੱਸਿਆ ਤੋਂ ਪਰੇਸ਼ਾਨ ਹੋ? ਕਿ ਤੁਹਾਡੇ ਵਿਆਹ ਵਿੱਚ ਹੋ ਰਹੀ ਹੈ ਦੇਰੀ? ਕਿ ਤੁਸੀਂ ਸੰਤਾਨ ਸੁੱਖ ਤੋਂ ਵਾਂਝੇ ਹੋ? ਕਿ ਤੁਹਾਨੂੰ ਤੁਹਾਡਾ ਮਨ ਚਾਹਿਆ ਪਿਆਰ ਨਹੀਂ ਮਿਲ ਰਿਹਾ? ਕਿ ਤੁਸੀਂ ਲਾਉਣਾ ਚਾਹੁੰਦੇ ਹੋ ਲੋਟਰੀ ਦਾ ਸਹੀ ਨੰਬਰ? ਕਿ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ? ਕਿ ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ? ਕਿ ਤੁਸੀਂ ਵਿਦੇਸ਼ 'ਚ ਪੱਕਾ ਹੋਣਾ ਚਾਹੁੰਦੇ ਹੋ? ਧਨ ਦੀ ਕਮੀ, ਬਿਮਾਰੀ ਤੋਂ ਪਰੇਸ਼ਾਨੀ? ਘਰ ਬੈਠੇ ਬਿਠਾਏ ਹੀ ਕੀਤਾ ਜਾਵੇਗਾ ਤੁਹਾਡੀ ਸਮੱਸਿਆ ਦਾ ਸਮਾਧਾਨ ਫੀਸ ਕਮ ਹੋਣ ਤੋਂ ਬਾਅਦ। ਇਹਨਾਂ ਸਾਰੀਆਂ ਸਮੱਸਿਆਵਾਂ ਦੇ ਪੱਕੇ ਹੱਲ ਲਈ ਇੱਕ ਵਾਰ ਜ਼ਰੂਰ ਮਿਲੋ ਐਸਟ੍ਰੋਲੋਜਰ ਬਾਬਾ ਧਰਮਿੰਦਰ ਜੀ ਨੂੰ, ਜੋ ਕਰਦੇ ਨੇ ਮੁਫਤ ਸੇਵਾ ਮੁਫਤ ਸਮਾਧਾਨ।